वाहेगुरु जी का खालसा वाहेगुरु जी की फतेह। एम के गुरबाणी विचार चैनल विच तुहाडा स्वागत है। साडी अज दी वीडियो दा विशा किस तरह राणी विश्वंबरा जिन्हां नूं राणी मैनी गोत्र दे नाम नाल भी जानिया जांदा है दी अरदास किस तरह गोबिंद राय ने पूरी कीती अते किस तरह ओह उहनां दे पुत्तर बन गए। कदी कदी जो तुहाडे लेखे विच नहीं लिखिया हुंदा तां वी तुसी शरदा दे कारण ओह सुख ईश्वर दी कृपा वल्लों पा लैंदे हो। जेकर तुहाडी लगन सच्ची है तां ईश्वर जां वाहिगुरु अपने किसी सेवक नूं तुहाडी इच्छा पूरी करन लई भेज दिंदे हन। राणी विश्वंबरा राजा फतेह चंद दी पत्नी सन। पटना साहिब नगर दी कनी आबादी विच एक विशेष हवेली विच निवास करदे सन। रब दा दित्ता होया उन्हां कोल सारा कुछ सी पर औलाद दा सुख नहीं सी। राणी विश्वंबरा नूं बस इस दी ही चिंता। उस समय बालक गोबिंद राय जिन्हां दी उम्र तकरीबन 4.5 साल दी ही सी। राणी विश्वंबरा जदों भी बालक गोबिंद राय जी नूं होर बच्चियां दे खेल कूद विच व्यस्त वेखदी तां उस दा मन भर आउंदा अते उस दे दिल विच ममता अंगड़ाइयां लैण लगदी। पर उस अंदर इन्ना साहस नहीं सी कि ओह बालक गोबिंद राय नूं अपनी हवेली अंदर बुलाए। पर उस दे दिल विच गोबिंद राय दी मोहनी मूरत उतरदी ही जांदी सी अते ओह गोबिंद राय जी वल खिच्ची चली जांदी सी। बालक गोबिंद राय दी खिच उहनां दी ममता नूं होर उभार दिंदी सी। एक दिन उहनां ने फैसला कीता अते अपने पति राजा फतेह चंद नूं नाल लै के गंगा घाट उपर पंडित शिव दत्त दे कोल गई अते अपने मां ना बनन दा दुख पंडित जी नूं दस्या। पंडित शिव दत्त राम दा भगत सी। पंडित ने बहुत ध्यान नाल राणी जी दा हथ वेख्या अते भविख पढ़िया अते दस्या कि उस दी किस्मत विच औलाद सुख नहीं है। यह सुन के राणी विश्वंबर रोण लग पई। पंडित जी कोलों उस दा दुख नहीं देखिया गया अते राणी नूं कहा एक उपाय है जेकर श्री गुरु नानक देव जी दे 9वें उत्तराधिकारी श्री गुरु तेग बहादुर साहब जी दे पुत्र गोबिंद राय जो कि हुने छोटी उम्र दे ही हन जेकर ओह तुहाडी अरदास सुन लैंदे हन तुहानू पुत्र प्राप्ति दा वरदान मिल सकता है क्योंकि ओह बाल रूप विच पूरन पुरख हन। यह सुन के राजा फतेह चंद ने प्रश्न किया कि उन्हां नूं किवें अनुभव होया ओह बालक बलवान पुरख है। तो पंडित शिवदत्त जी ने कहा ओह जानते हैं कि ओह शुद्ध राम भगत हैं पर जदों जदों ओह रामचंद्र जी की भगती करते सन अते लड्डू का भोग लगाते सन तो ओह बालक उन्हां दे ध्यान विच राम रूप विच जहर हो जाते सन क्योंकि जदों ओह पंडित अखां मीट के भगती करता सी अते कहिंदा सी कि राम जी भोग लगाओ तां गोबिंद राय जी उहनां दे लड्डू खा जांदे सन अते पंडित नूं पता नहीं चलदा सी। ओह तां सोचदा सी कि भोग राम जी ने लगाया है। एक दिन गोबिंद राय ने इहनां दा भरम तोड़ दित्ता अते पंडित ने उहनां नूं लड्डू खांदे देख लिया। तां पंडित ने कहा इह लड्डू क्यों खा रहे हो। बालक गोबिंद राय जी ने कहा कि आप जी ही कहिंदे हो राम जी भोग लगाओ। तां पंडित ने कहा तुसी तां गोबिंद राय हो मैं तां भोग राम जी नूं लगा रहा हाँ। तां गोबिंद राय जी ने कहा मैं ही तां राम हाँ। तां पंडित ने हैरान हो के कहा मैं किवें मन्ना कि आप जी ही राम हो। तां उस टाइम गोबिंद राय जी ने रामचंद्र दे रूप विच प्रगट हो के पंडित शिव दत्त नूं दर्शन दित्ते। तां पंडित उहनां दे चरणां विच टै पिया। उस समय बालक गोबिंद राय ने कहा आप जी एक विद्वान पंडित हो
ਇਹ ਸਭ ਛੱਡ ਕੇ ਗੁਰੂ ਨਾਨਕ ਦੀ ਬਾਣੀ ਦਾ ਪ੍ਰਚਾਰ ਕਰੋ ਤਾਂ ਉਸ ਦਿਨ ਤੋਂ ਪੰਡਿਤ ਸ਼ਿਵ ਦੱਤ ਬਾਲਕ ਗੋਬਿੰਦ ਰਾਏ ਦਾ ਸੇਵਕ ਬਣ ਗਿਆ। ਪੰਡਿਤ ਨੇ ਰਾਜਾ ਫਤਿਹ ਚੰਦ ਨੂੰ ਕਿਹਾ ਕਿ ਉਹ ਬਾਲਕ ਨਹੀਂ ਸਾਕਸ਼ਾਤ ਪਰਮ ਪੁਰਸ਼ੋਤਮ ਰਾਮ ਹੀ ਹਨ। ਤਦ ਰਾਣੀ ਵਿਸ਼ਵੰਬਰਾ ਨੇ ਪੰਡਿਤ ਜੀ ਦੀ ਗੱਲ ਦਾ ਸਮਰਥਨ ਕੀਤਾ ਅਤੇ ਕਿਹਾ, ਪੰਡਿਤ ਜੀ ਬਿਲਕੁਲ ਠੀਕ ਕਹਿੰਦੇ ਹਨ, ਉਹ ਬਾਲਕ ਗੋਬਿੰਦ ਰਾਏ ਕੋਈ ਸੁੰਦਰ ਦਿਵਿਆ ਜੋਤੀ ਹੈ। ਇਸ ਤਰ੍ਹਾਂ ਇੱਕ ਆਸ਼ਾ ਦੀ ਕਿਰਨ ਇਹਨਾਂ ਦੇ ਮਨ ਅੰਦਰ ਜਾਗੀ ਅਤੇ ਉਹ ਘਰ ਪਰਤ ਆਏ। ਰਾਣੀ ਵਿਸ਼ਵੰਬਰਾ ਮਨ ਹੀ ਮਨ ਗੋਬਿੰਦ ਰਾਏ ਦੀ ਛਵੀ ਦਾ ਧਿਆਨ ਕਰਕੇ ਪਾਠ ਪੂਜਾ ਜਾਂ ਸਿਮਰਨ ਜਾਂ ਭਗਤੀ ਕਰਨ ਲੱਗੀ। ਇੱਕ ਦਿਨ ਉਸ ਨੇ ਮਨ ਨੂੰ ਇਕਾਗਰ ਕਰਕੇ ਪ੍ਰਭੂ ਦੇ ਚਰਨਾਂ ਵਿੱਚ ਅਰਦਾਸ ਸ਼ੁਰੂ ਕੀਤੀ ਤਾਂ ਉਦੋਂ ਉਸ ਦੇ ਕੰਨਾਂ ਵਿੱਚ ਮਧੁਰ ਆਵਾਜ਼ ਗੂੰਜੀ, ਮਾਂ ਮਾਂ ਭੁੱਖ ਲੱਗੀ ਹੈ, ਅਤੇ ਦੋ ਛੋਟੀਆਂ ਛੋਟੀਆਂ ਬਾਹਾਂ ਉਸ ਦੇ ਗਲੇ ਵਿੱਚ ਗਲਵੱਕੜੀ ਪਾ ਕੇ ਗੋਬਿੰਦ ਰਾਏ ਬੋਲੇ, ਮਾਂ ਮੈਂ ਆ ਗਿਆ ਹਾਂ, ਅੱਖਾਂ ਖੋਲ। ਅਤੇ ਪਲਕ ਝਪਕਦੇ ਹੀ ਉਹ ਰਾਣੀ ਦੀ ਗੋਦੀ ਵਿੱਚ ਜਾ ਬੈਠੇ। ਰਾਣੀ ਵਿਸ਼ਵੰਬਰਾ ਆਪਣੀ ਕਲਪਨਾ ਸਾਕਾਰ ਹੁੰਦੇ ਵੇਖ ਕੇ ਹੈਰਾਨ ਹੋ ਗਈ। ਉਹ ਬਹੁਤ ਖੁਸ਼ ਹੋਈ ਅਤੇ ਉਸਦਾ ਰੋਮ ਰੋਮ ਮਮਤਾ ਨਾਲ ਭਰ ਗਿਆ। ਉਸ ਨੇ ਬਾਲਕ ਗੋਬਿੰਦ ਰਾਏ ਨੂੰ ਆਪਣੇ ਗਲੇ ਲਗਾਇਆ ਅਤੇ ਪਿਆਰ ਵਿੱਚ ਲੀਨ ਹੋ ਗਈ। ਕੁਝ ਹੋਸ਼ ਆਈ ਤਾਂ ਗੋਬਿੰਦ ਰਾਏ ਦਾ ਮਸਤਕ ਚੁੰਮਿਆ ਅਤੇ ਪਿਆਰ ਨਾਲ ਸਹਾਰਨ ਲੱਗੀ। ਫਿਰ ਉਸਨੇ ਪੁੱਛਿਆ, ਪੁੱਤਰ ਕੀ ਖਾਏਗਾ, ਹੁਣੇ ਤਿਆਰ ਕਰ ਦਿੰਦੀ ਹਾਂ। ਜਵਾਬ ਵਿੱਚ ਗੋਬਿੰਦ ਰਾਏ ਜੀ ਨੇ ਕਿਹਾ, ਮਾਂ ਤੁਸੀਂ ਜੋ ਪੂਰੀ ਛੋਲੇ ਤਿਆਰ ਕਰ ਰੱਖੇ ਹਨ ਉਹ ਹੀ ਖਾ ਲਵਾਂਗੇ। ਰਾਣੀ ਨੇ ਹੈਰਾਨ ਹੋ ਕੇ ਪੁੱਛਿਆ, ਤੁਹਾਨੂੰ ਕਿਵੇਂ ਪਤਾ ਕਿ ਅੱਜ ਕੀ ਬਣਿਆ ਹੈ? ਤਾਂ ਜਵਾਬ ਵਿੱਚ ਗੋਬਿੰਦ ਰਾਏ ਜੀ ਕਹਿਣ ਲੱਗੇ ਕਿ ਉਹਨਾਂ ਨੂੰ ਉਹਨਾਂ ਪਕਵਾਨਾਂ ਦੀ ਸੁਗੰਧ ਆ ਰਹੀ ਸੀ। ਜਿਵੇਂ ਹੀ ਰਾਣੀ ਮਾਂ ਪਕਵਾਨ ਲੈਣ ਰਸੋਈ ਵਿੱਚ ਗਈ, ਗੋਬਿੰਦ ਰਾਏ ਜੀ ਨੇ ਬਾਹਰ ਖੇਡ ਰਹੇ ਬੱਚਿਆਂ ਨੂੰ ਵੀ ਅੰਦਰ ਸੱਦ ਲਿਆ ਅਤੇ ਸਾਰੇ ਬੱਚੇ ਅੰਦਰ ਉਦਮ ਮਚਾਉਣ ਲੱਗੇ। ਰਾਣੀ ਦੀ ਹਵੇਲੀ ਅੰਦਰ ਇੱਕ ਛੋਟਾ ਜਿਹਾ ਬਾਗ ਵੀ ਸੀ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਫਲ ਸਮੇਂ ਅਨੁਸਾਰ ਲੱਗਦੇ ਰਹਿੰਦੇ ਸਨ। ਉਹਨਾਂ ਦਿਨਾਂ ਵਿੱਚ ਅਮਰੂਦ ਅਤੇ ਬੇਰ ਦਾ ਮੌਸਮ ਸੀ। ਬੱਚੇ ਉਹਨਾਂ ਫਲਾਂ ਨੂੰ ਗਲੇਲ ਅਤੇ ਤੀਰ ਨਾਲ ਤੋੜਨ ਦੀ ਕਲਾ ਵਿੱਚ ਵਿਅਸਤ ਸਨ। ਰਾਣੀ ਮਾਂ ਨੇ ਪੂਰੀਆਂ ਅਤੇ ਛੋਲੇ ਲਿਆ ਕੇ ਸਾਰੇ ਬੱਚਿਆਂ ਵਿੱਚ ਵੰਡ ਦਿੱਤੇ। ਗੋਬਿੰਦ ਰਾਏ ਜੀ ਨੇ ਕਿਹਾ, ਮਾਂ ਤੈਨੂੰ ਕੀ ਚਾਹੀਦਾ ਹੈ? ਤਾਂ ਮਾਂ ਨੇ ਕਿਹਾ, ਮੈਨੂੰ ਤੇਰੇ ਵਰਗਾ ਇੱਕ ਪੁੱਤਰ ਚਾਹੀਦਾ ਹੈ। ਤਾਂ ਗੋਬਿੰਦ ਰਾਏ ਜੀ ਨੇ ਕਿਹਾ, ਮੇਰੇ ਵਰਗਾ ਤਾਂ ਕੇਵਲ ਮੈਂ ਹੀ ਹਾਂ। ਪਰ ਫਿਰ ਗੋਬਿੰਦ ਰਾਏ ਜੀ ਨੇ ਰਾਣੀ ਨੂੰ ਕਿਹਾ, ਮਾਂ ਤੂੰ ਚਿੰਤਾ ਨਾ ਕਰ, ਮੈਂ ਤੁਹਾਡਾ ਪੁੱਤ ਹਾਂ। ਤਾਂ ਰਾਣੀ ਜੀ ਨੇ ਕਿਹਾ, ਤੁਸੀਂ ਤਾਂ ਮਾਂ ਗੁਜਰੀ ਦੇ ਪੁੱਤਰ ਹੋ, ਤੁਸੀਂ ਤਾਂ ਉਸ ਪਾਸ ਰਹੋਗੇ। ਤਾਂ ਗੋਬਿੰਦ ਰਾਏ ਜੀ ਨੇ ਕਿਹਾ, ਮਾਂ ਤੂੰ ਚਿੰਤਾ ਨਾ ਕਰ, ਤੁਸੀਂ ਜਦੋਂ ਮੈਨੂੰ ਯਾਦ ਕਰੋਗੇ ਮੈਂ ਤੁਹਾਡੇ ਕੋਲ ਪਹੁੰਚ ਜਾਵਾਂਗਾ, ਮੈਂ ਹਰ ਰੋਜ਼ ਤੁਹਾਡੇ ਕੋਲ ਆਵਾਂਗਾ। ਇਹ ਸ਼ਬਦ ਕਹਿ ਕੇ ਉਹ ਬਾਕੀ ਬੱਚਿਆਂ ਨਾਲ ਗੰਗਾ ਤੱਟ ਵੱਲ ਚਲੇ ਗਏ ਅਤੇ ਰਾਣੀ ਉਹਨਾਂ ਦਾ ਰੂਹਾਨੀ ਚਿਹਰਾ ਦੇਖਦੀ ਹੀ ਰਹਿ ਗਈ। ਉੱਧਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪੰਜਾਬ ਗਏ ਕਾਫੀ ਸਮਾਂ ਹੋਣ 'ਤੇ ਬਾਲਕ ਗੋਬਿੰਦ ਰਾਏ ਨੂੰ ਪਿਤਾ ਜੀ ਦੀ ਯਾਦ ਸਤਾਉਣ ਲੱਗੀ। ਉਹ ਜਦੋਂ ਵੀ ਘਰ ਲੋਟਦੇ ਮਾਤਾ ਜੀ ਵੱਲੋਂ ਪ੍ਰੇਸ਼ਨ ਕਰਦੇ, ਮਾਤਾ ਜੀ ਹੁਣ ਤਾਂ ਬਹੁਤ ਦਿਨ ਹੋ ਗਏ ਹਨ, ਪਿਤਾ ਜੀ ਦਾ ਕੋਈ ਸੰਦੇਸ਼ ਨਹੀਂ ਆਇਆ, ਉਹ ਸਾਨੂੰ ਕਦੋਂ ਵਾਪਸ ਸੱਦ ਰਹੇ ਹਨ? ਇਸ ਉੱਤੇ ਮਾਤਾ ਗੁਜਰੀ ਜੀ ਅਤੇ ਦਾਦੀ ਮਾਂ ਨਾਨਕੀ ਜੀ ਕਹਿ ਦਿੰਦੀ, ਪੁੱਤਰ ਤੁਹਾਡੇ ਪਿਤਾ ਜੀ ਨਵਾਂ ਨਗਰ ਵਸਾਣ ਵਿੱਚ ਵਿਅਸਤ ਹਨ, ਜਿਵੇਂ ਹੀ ਸਾਰੇ ਕਾਰਜ ਸੰਪੰਨ ਹੋ ਜਾਣਗੇ ਉਹ ਤੁਰੰਤ ਆਪਣੇ ਕੋਲ ਸੱਦ ਲੈਣਗੇ। ਉਂਜ ਵਿੱਚ ਵਿੱਚ ਗੁਰੂ ਤੇਗ ਬਹਾਦਰ ਜੀ ਵੱਲੋਂ ਸਮਾਂ ਸਮਾਂ ਉੱਤੇ ਪੱਤਰ ਆਉਂਦੇ ਰਹਿੰਦੇ, ਪਰ ਉਹਨਾਂ ਵਿੱਚ ਕੁਝ ਸਮਾਂ ਹੋਰ ਉਡੀਕ ਕਰਨ ਨੂੰ ਕਿਹਾ ਜਾਂਦਾ। ਇਸ ਤਰ੍ਹਾਂ ਗੁਰੂ ਜੀ ਦੀ ਉਮਰ ਲਗਭਗ 6 ਸਾਲ ਹੋ ਗਈ ਤਾਂ ਉਹਨਾਂ ਨੂੰ ਪੰਜਾਬ ਵੱਲੋਂ ਪਿਤਾ ਜੀ ਦਾ ਪੱਤਰ ਪ੍ਰਾਪਤ ਹੋਇਆ ਕਿ ਉਹ ਸਭ ਸੇਵਕਾਂ ਸਹਿਤ ਪੰਜਾਬ ਪਰਤ ਆਣ। ਉਹਨਾਂ ਦੇ ਮਾਮਾ ਕਿਰਪਾਲ ਚੰਦ ਜੀ ਨੇ ਸਾਰੇ ਸੇਵਕਾਂ ਨੂੰ ਆਦੇਸ਼ ਦਿੱਤਾ ਕਿ
ਕਿ ਤਿਆਰੀ ਕੀਤੀ ਜਾਵੇ ਕਿਉਂਕਿ ਉਹ ਪੰਜਾਬ ਜਾ ਰਹੇ ਹਨ। ਇਹ ਸਮਾਚਾਰ ਫੈਲਦਿਆਂ ਹੀ ਕਿ ਗੁਰੂ ਜੀ ਦਾ ਪਰਿਵਾਰ ਪੰਜਾਬ ਜਾ ਰਿਹਾ ਹੈ, ਰਾਣੀ ਵਿਸ਼ਵੰਬਰਾ ਅਤੇ ਉਸ ਦਾ ਪਤੀ ਫਤਿਹ ਚੰਦ ਰੋਣ ਲੱਗ ਪਏ। ਉਦੋਂ ਬਾਲਕ ਗੋਬਿੰਦ ਰਾਏ ਨਿੱਤ ਦੀ ਤਰ੍ਹਾਂ ਆਏ ਅਤੇ ਮਾਤਾ ਵਿਸ਼ਵੰਬਰਾ ਦੀ ਗੋਦੀ ਵਿੱਚ ਆ ਕੇ ਬੈਠ ਗਏ ਅਤੇ ਬੋਲੇ, ਮਾਂ ਤੂੰ ਮੇਰੇ ਲਈ ਇੰਨੀ ਬੇਚੈਨ ਹੈ, ਮੈਂ ਤੁਹਾਡੇ ਨਾਲੋਂ ਕਦੀ ਵੱਖ ਨਹੀਂ ਹੋਵਾਂਗਾ। ਮਾਂ ਤੁਹਾਡੇ ਦਿਲ ਮਨ ਮਸਤਕ ਵਿੱਚ ਹਮੇਸ਼ਾ ਹੀ ਤੁਹਾਡੇ ਨਾਲ ਰਹਾਂਗਾ। ਮਾਂ ਇਸ ਸੰਸਾਰ ਵਿੱਚ ਮੈਨੂੰ ਬਹੁਤ ਕਾਰਜ ਕਰਨੇ ਹਨ, ਦੁਖੀ ਮਨੁੱਖਤਾ ਦਾ ਉਧਾਰ ਕਰਨਾ ਹੈ, ਇਸ ਲਈ ਮੈਂ ਜਾ ਰਿਹਾ ਹਾਂ। ਰਾਣੀ ਮਾਂ ਇਹ ਸੁਣ ਕੇ ਹੋਰ ਉੱਚੀ ਰੋਣ ਲੱਗ ਪਈ ਅਤੇ ਬੇਟੇ ਗੋਬਿੰਦ ਰਾਏ ਦਾ ਮਸਤਕ ਚੁੰਮਦੀ ਹੋਈ ਪਿਆਰ ਕਰਦੀ ਹੋਈ ਬੋਲੀ, ਪੁੱਤਰ ਮੇਰੇ ਤੋਂ ਰਿਹਾ ਨਹੀਂ ਜਾਵੇਗਾ, ਮੈਂ ਜੀ ਨਹੀਂ ਸਕਾਂਗੀ। ਇਹ ਸੁਣ ਕੇ ਗੋਬਿੰਦ ਰਾਏ ਭਿੱਜੇ ਹੋਏ ਨੇਤਰਾਂ ਨਾਲ ਮਾਂ ਰਾਣੀ ਦੇ ਗਲੇ ਚਿੰਬੜ ਗਏ ਅਤੇ ਬੋਲੇ, ਮਾਂ ਤੂੰ ਵਿਸ਼ਵਾਸ ਰੱਖ, ਮੈਂ ਨਿੱਤ ਤੁਹਾਡੀ ਹਵੇਲੀ ਵਿੱਚ ਬੱਚਿਆਂ ਦੀ ਮੰਡਲੀ ਸਹਿਤ ਆਇਆ ਕਰਾਂਗਾ, ਉਹਨਾਂ ਵਿੱਚ ਤੂੰ ਮੈਨੂੰ ਪਾਏਗੀ। ਇਸ ਤਰ੍ਹਾਂ ਰਾਣੀ ਵਿਸ਼ਵੰਬਰਾ ਆਸਵਸਤ ਹੋ ਗਈ ਅਤੇ ਗੋਬਿੰਦ ਰਾਏ ਪੰਜਾਬ ਲਈ ਪ੍ਰਸਥਾਨ ਕਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਵੀਡੀਓ ਅੱਛੀ ਲੱਗੀ ਹੈ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ 'ਤੇ ਨਵੇਂ ਹਨ ਉਹ ਸਬਸਕ੍ਰਾਈਬ ਕਰ ਲੈਣਾ ਔਰ ਬੈਲ ਆਈਕਨ ਵੀ ਦਬਾ ਲੈਣਾ, ਔਰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਨਾ, ਔਰ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।